ਦਾ ਫਿਲਮਸ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸੋਹਣੀ ਜਿਹੀ ਸਤਿ ਸ਼੍ਰੀ ਅਕਾਲ। ਪਿਛਲੇ ਕਈ ਦਿਨਾਂ ਤੋਂ ਬਾਕਸ ਆਫਿਸ ਦੇ ਉੱਤੇ ਕਾਫੀ ਫਿਲਮਾਂ ਦੀ ਰਿਲੀਜ਼ ਡੇਟ ਅੱਗੇ ਪਿੱਛੇ ਹੁੰਦੀ ਨਜ਼ਰ ਆ ਰਹੀ ਸੀ, ਪਰ ਅੱਜ ਲੋਕਾਂ ਨੂੰ ਪਰਦੇ ਦੇ ਉੱਤੇ ਦੇਖਣ ਨੂੰ ਮਿਲੀ ਫਿਰੰਗੀ। ਫਿਰੰਗੀ ਮੂਵੀ ਵਿੱਚ ਮੁੱਖ ਕਿਰਦਾਰ ਨਿਭਾਇਆ ਕਪਿਲ ਸ਼ਰਮਾ ਨੇ, ਤੇ ਇਹਨਾਂ ਦੇ ਨਾਲ ਨਾਲ ਸਾਥ ਦਿੰਦੇ ਹੋਏ ਇਸ ਫਿਲਮ ਦੇ ਵਿੱਚ ਨਜ਼ਰ ਆਈਆਂ ਨੇ ਇਸ਼ਿਤਾ ਦੱਤਾ ਤੇ ਮੋਨਿਕਾ ਗਿੱਲ। ਜੇ ਗੱਲ ਕਰੀਏ ਇਸ਼ਿਤਾ ਦੱਤਾ ਦੇ ਕਿਰਦਾਰ ਦੀ, ਤਾਂ ਇਹਨਾਂ ਨੇ ਫਿਲਮ ਦੇ ਵਿੱਚ ਇੱਕ ਬੜਾ ਹੀ ਸੋਹਣਾ ਕਿਰਦਾਰ ਨਿਭਾਇਆ। ਪਰ ਜੇ ਦੂਜੇ ਪਾਸੇ ਆਪਾਂ ਗੱਲ ਕਰੀਏ ਮੋਨਿਕਾ ਗਿੱਲ ਦੀ, ਤਾਂ ਕੋਈ ਕੁਝ ਖਾਸ ਇਸ ਫਿਲਮ ਦੇ ਵਿੱਚ ਨਜ਼ਰ ਨਹੀਂ ਆਈ। ਇਸ ਫਿਲਮ ਦੇ ਵਿੱਚ ਬਾਕੀ ਕਿਰਦਾਰ ਵੀ ਬੜੇ ਵਧੀਆ ਨਜ਼ਰ ਆਏ, ਜਿਵੇਂ ਕਿ ਅੰਜਨ ਸ਼੍ਰੀਵਾਸਤਵ, ਕੁਮੁਦ ਮਿਸ਼ਰਾ, ਰਾਜੇਸ਼ ਸ਼ਰਮਾ ਤੇ ਇਨਾਮੁਲ ਹੱਕ। ਹੁਣ ਅਸੀਂ ਗੱਲ ਕਰਾਂਗੇ ਫਿਲਮ ਦੀ ਕਹਾਣੀ ਦੀ। ਫਿਰੰਗੀ ਕਹਾਣੀ 1920 ਦਾ ਇੱਕ ਪੀਰੀਓਡਿਕ ਡਰਾਮਾ ਹੈ, ਜਿੱਥੇ ਕਿ ਇੱਕ ਪਾਸੇ ਗਾਂਧੀ ਜੀ ਦਾ ਸਹਿਯੋਗ ਅੰਦੋਲਨ ਚੱਲ ਰਿਹਾ ਸੀ, ਉੱਥੇ ਹੀ ਦੂਜੇ ਪਾਸੇ ਦਿਖਾਇਆ ਗਿਆ ਇੱਕ ਛੋਟਾ ਜਿਹਾ ਆਮ ਜਿਹਾ ਪਿੰਡ, ਜਿੱਥੇ ਕਿ ਰਹਿਣ ਵਾਲੇ ਲੋਕਾਂ ਨੂੰ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਕੀ ਛੋਟੀ ਮੋਟੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਇਹ ਕਹਾਣੀ ਹੈ ਇਸ ਪਿੰਡ ਵਿੱਚ ਪੁੱਠੇ ਜੰਮੇ ਹੋਏ ਮੰਗੇ ਦੀ। ਇਸ ਪਿੰਡ ਦੇ ਲੋਕੀ ਮੰਗੇ ਨੂੰ ਕੋਈ ਨਿਆਣੇ ਤੋਂ ਵੱਧ ਨਹੀਂ ਸਮਝਦੇ ਸੀ। ਘਰ ਕੇ ਕਿਸੇ ਸਿਆਣੇ ਆਦਮੀ ਕੋ ਬੁਲਾ ਲੋ। ਸਿਆਣਾ ਹੀ ਜੀ ਮੈਂ, ਉਹ ਤਾਂ ਉਸ ਦਿਨ ਐਸੇ ਬੱਚੋਂ ਕੇ ਸਾਥ ਥੋੜਾ। ਪਰ ਮੰਗਾ ਆਪਣੇ ਆਪ ਨੂੰ ਬੜਾ ਹੀ ਸਿਆਣਾ ਸਮਝਦਾ ਸੀ ਜੀ, ਸਮਝੇ ਵੀ ਕਿਉਂ ਨਾ। ਮੰਗੇ ਨੂੰ ਰੱਬ ਵੱਲੋਂ ਇੱਕ ਖਾਸ ਸ਼ਫਾ ਵੀ ਮਿਲੀ ਹੋਈ ਸੀ ਕਿ ਉਹ ਲੋਕਾਂ ਦੀ ਚੁੱਕ ਲੱਤ ਮਾਰ ਕੇ ਠੀਕ ਕਰ ਦਿੰਦਾ ਸੀ। ਹੱਥੋਂ ਕਾ ਤੋ ਪਤਾ ਨਹੀਂ, ਪਰ ਉਸਕੇ ਪੈਰੋਂ ਮੇਂ ਜਾਦੂ ਥਾ। ਇਸ ਖਾਸ ਸ਼ਫਾ ਕਰਕੇ ਮੰਗੇ ਨੂੰ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਪੁਲਿਸ ਦੀ ਇੱਕ ਨੌਕਰੀ ਮਿਲ ਜਾਂਦੀ ਹੈ, ਤੇ ਇਸ ਨੌਕਰੀ ਕਾਰਨ ਮੰਗੇ ਦੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਵੱਧ ਜਾਂਦੀ ਹੈ। ਸੱਚ ਧਜ ਬਨ ਠਨ ਚਲੇ ਕਿਧਰ, ਬਦਲੀ ਹੋਈ ਹੈ ਕੈਸੇ ਆਜ ਯੇ ਨਜ਼ਰ। ਪਰ ਜਿਵੇਂ ਕਿ ਉਸ ਸਮੇਂ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਬਹੁਤ ਵੱਧ ਰਿਹਾ ਸੀ, ਇੱਕ ਮਤਲਬੀ ਰਾਜੇ ਕਰਕੇ ਉਸ ਪਿੰਡ ਦੀ ਜ਼ਮੀਨ ਇੱਕ ਫਿਰੰਗੀ ਕੋਲ ਜ਼ਬਤ ਹੋ ਜਾਂਦੀ ਹੈ, ਤੇ ਇਹ ਸਾਰੇ ਧੋਖੇ ਦਾ ਇਲਜ਼ਾਮ ਆਉਂਦਾ ਜੀ ਮੰਗੇ ਤੇ। ਤੇ ਇਹ ਉਹੀ ਪਿੰਡ ਹੈ ਜਿੱਥੇ ਉਹ ਕੁੜੀ ਰਹਿੰਦੀ ਹੈ ਜਿਸ ਨੂੰ ਮੰਗਾ ਪਿਆਰ ਕਰਦਾ, ਜਿਹਦਾ ਨਾਮ ਹੈ ਸਰਗੀ, ਤੇ ਜਿਸਦਾ ਕਿਰਦਾਰ ਨਿਭਾਇਆ ਇਸ ਫਿਲਮ ਦੇ ਵਿੱਚ ਇਸ਼ਿਤਾ ਦੱਤਾ ਨੇ। ਤੇ ਇਸ ਪਿੰਡ ਦੀ ਜ਼ਮੀਨ ਨੂੰ ਛੁਡਾਉਣ ਦਾ ਜ਼ਿੰਮਾ ਮੰਗਾ ਆਪਣੇ ਸਿਰ ਲੈ ਲੈਂਦਾ, ਤੇ ਮੰਗੇ ਨੂੰ ਇਸ ਪਿੰਡ ਦੀ ਜ਼ਮੀਨ ਛੁਡਾਉਣ ਲਈ ਕੀ ਜੱਦੋਜਹਿਦ ਕਰਨੀ ਪੈਂਦੀ ਹੈ, ਇਸ ਲਈ ਤੁਹਾਨੂੰ ਫਿਲਮ ਦੇਖਣ ਜ਼ਰੂਰ ਜਾਣਾ ਚਾਹੀਦਾ। ਜੇਕਰ ਗੱਲ ਕਰੀਏ ਇਸ ਫਿਲਮ ਦੀ ਅਦਾਕਾਰੀ ਦੀ, ਤਾਂ ਇਸ ਫਿਲਮ ਵਿੱਚ ਕਪਿਲ ਸ਼ਰਮਾ ਨੇ ਇੱਕ ਬੜਾ ਹੀ ਅਨਨੈਚੁਰਲ ਤੇ ਰੋਬੋਟਿਕ ਜਿਹਾ ਕਿਰਦਾਰ ਨਿਭਾਇਆ, ਤੇ ਇਸ਼ਿਤਾ ਦੱਤਾ ਦੀ ਐਕਟਿੰਗ ਵੀ ਐਵਰੇਜ ਜੀ ਸੀ। ਤੇ ਇਸ ਫਿਲਮ ਵਿੱਚ ਮੰਗੇ ਨੇ ਇੱਕ ਡਾਇਲੌਗ ਬੋਲਿਆ ਕਿ ਫਿਰੰਗੀ ਇੰਨੇ ਵੀ ਮਾੜੇ ਨਹੀਂ ਹੁੰਦੇ, ਉਸ ਗੱਲ ਨਾਲ ਅਸੀਂ ਵੀ ਸਹਿਮਤ ਹਾਂ। ਇਸ ਫਿਲਮ ਵਿੱਚ ਫਿਰੰਗੀ ਦਾ ਕਿਰਦਾਰ ਨਿਭਾਇਆ ਐਡਵਰਡ ਨੇ, ਜੋ ਕਿ ਇੱਕ ਬੜਾ ਹੀ ਸੋਹਣਾ ਕਿਰਦਾਰ ਨਿਭਾਇਆ ਗਿਆ ਐਡਵਰਡ ਦੇ ਥਰੂ। ਜੇਕਰ ਗੱਲ ਕਰੀਏ ਇਸ ਫਿਲਮ ਦੇ ਪੋਜ਼ਿਟਿਵ ਪੁਆਇੰਟਸ ਦੀ, ਤਾਂ ਇਸ ਫਿਲਮ ਵਿੱਚ ਕੁਝ ਬਹੁਤਾ ਖਾਸ ਦੇਖਣ ਵਾਲਾ ਨਹੀਂ ਹੈ, ਪਰ ਇਸ ਫਿਲਮ ਵਿੱਚ ਕਿਸ ਤਰ੍ਹਾਂ ਨਾਲ ਪੋਜ਼ਿਟਿਵਿਟੀ ਨਾਲ ਅੰਗਰੇਜ਼ਾਂ ਦਾ ਵਿਰੋਧ ਕੀਤਾ ਗਿਆ, ਇਹ ਦੇਖਣ ਤੁਹਾਨੂੰ ਇੱਕ ਵਾਰੀ ਜਾਣਾ ਚਾਹੀਦਾ। ਜਿਵੇਂ ਕਿ ਸਾਰੇ ਕਪਿਲ ਨੂੰ ਇੱਕ ਕਾਮੇਡੀਅਨ ਦੇ ਤੌਰ 'ਤੇ ਜਾਣਦੇ ਨੇ, ਪਰ ਇਸ ਵਾਰ ਉਹਨਾਂ ਦਾ ਇੱਕ ਬੜਾ ਹੀ ਇੰਟਰਸਟਿੰਗ ਅਤੇ ਅਲੱਗ ਕੈਰੇਕਟਰ ਤੁਹਾਨੂੰ ਦੇਖਣ ਨੂੰ ਮਿਲੇਗਾ। ਹੁਣ ਅਸੀਂ ਵੱਧਦੇ ਹਾਂ ਇਸ ਫਿਲਮ ਦੇ ਨੈਗੇਟਿਵ ਪੁਆਇੰਟਸ ਦੇ ਵੱਲ। ਇਸ ਫਿਲਮ ਦੇ ਸ਼ੁਰੂ ਹੁੰਦੇ ਹੀ ਲਗਾਨ ਫਿਲਮ ਦੀ ਯਾਦ ਆ ਜਾਂਦੀ ਹੈ। ਹੁਣ ਤੁਸੀਂ ਸਾਰੇ ਸੋਚ ਰਹੇ ਹੋਗੇ ਕਿ ਇਹਦੇ ਵਿੱਚ ਨੈਗੇਟਿਵ ਗੱਲ ਕੀ ਹੈ, ਪਰ ਇਸ ਫਿਲਮ ਦੀ ਸਟਾਰਟਿੰਗ ਵਿੱਚ ਹੀ ਸਿਰਫ ਲਗਾਨ ਦੀ ਯਾਦ ਆਉਂਦੀ ਹੈ। ਅੱਗੇ ਵੱਧਦੇ ਵੱਧਦੇ ਜੇ ਗੱਲ ਕਰੀਏ ਇਸ ਫਿਲਮ ਦੇ ਡਾਇਰੈਕਸ਼ਨ ਦੀ ਜਾਂ ਸਟੋਰੀ ਦੀ, ਤਾਂ ਬੜੀ ਹੀ ਸਲੋ ਜੀ ਚੱਲਦੀ ਜਾਂਦੀ ਹੈ, ਪਰ ਇਸ ਫਿਲਮ ਦਾ ਕਲਾਈਮੈਕਸ ਬੜਾ ਹੀ ਇੰਟਰਸਟਿੰਗ ਹੈ, ਪਰ ਕਲਾਈਮੈਕਸ ਤੱਕ ਪਹੁੰਚਦੇ ਤੱਕ ਫਿਲਮ ਥੋੜ੍ਹੀ ਜਿਹੀ ਬੋਰ ਜੀ ਲੱਗਦੀ ਹੈ। ਇਸ ਤੋਂ ਇਲਾਵਾ ਵੀ ਡਾਇਰੈਕਸ਼ਨ ਵਿੱਚ ਕੁਝ ਛੋਟੀਆਂ ਮੋਟੀਆਂ ਕਮੀਆਂ ਨਜ਼ਰ ਆਈਆਂ, ਜਿਵੇਂ ਕਿ ਅੰਗਰੇਜ਼ੀ ਅਫਸਰ ਐਡਵਰਡ ਇਸ ਫਿਲਮ ਵਿੱਚ ਜ਼ਿਆਦਾਤਰ ਹਿੰਦੀ ਬੋਲਦੇ ਨਜ਼ਰ ਆਏ, ਅਤੇ ਮੋਨਿਕਾ ਗਿੱਲ ਜੋ ਕਿ ਇੱਕ ਰਾਜੇ ਦੀ ਬੇਟੀ ਦਿਖਾਈ ਗਈ ਅਤੇ ਉਹ ਬਾਹਰੋਂ ਪੜ੍ਹ ਕੇ ਆਈ ਸੀ, ਉਹ ਬ੍ਰਿਟਿਸ਼ਰਸ ਨਾਲੋਂ ਵੀ ਵੱਧ ਬ੍ਰਿਟਿਸ਼ ਨਜ਼ਰ ਆਈ, ਅਤੇ ਪਿੰਡ ਦੇ ਲੋਕਾਂ ਨਾਲ ਵੀ ਅੰਗਰੇਜ਼ੀ 'ਚ ਗੱਲ ਕਰਦੀ ਗਈ ਦਿਖਾਈ ਗਈ। ਇਸ ਫਿਲਮ ਦੀ ਆਰਟ ਡਾਇਰੈਕਸ਼ਨ ਦੇ ਵਿੱਚ ਕੁਝ ਛੋਟੀਆਂ ਮੋਟੀਆਂ ਕਮੀਆਂ ਨਜ਼ਰ ਆਈਆਂ, ਜਿੱਥੇ ਕਿ 1920 ਦਾ ਇੱਕ ਪੁਰਾਣਾ ਸਮਾਂ ਦਿਖਾਇਆ ਗਿਆ, ਉੱਥੇ ਲੋਕਾਂ ਨੇ ਪੁਰਾਣੇ ਕੱਪੜੇ ਤਾਂ ਪਾਏ ਹੈ ਪਰ ਨਵੀਆਂ ਨਵੀਆਂ ਲੋਈਆਂ ਲਿੱਤੀਆਂ ਹੋਈਆਂ, ਅਤੇ ਇਸ ਫਿਲਮ ਵਿੱਚ ਜ਼ਿਆਦਾਤਰ ਸੀਨ ਦੇ ਵਿੱਚ ਉਹੀ 10-15 ਲੋਕ ਘੁੰਮਦੇ ਨਜ਼ਰ ਆਏ। ਅਤੇ ਆਓ ਹੁਣ ਅਸੀਂ ਇਸ ਫਿਲਮ ਨੂੰ ਜਨਤਾ ਦੀ ਤਕੜੀ 'ਤੇ ਵੀ ਤੋਲੀਏ, ਅਤੇ ਲੋਕਾਂ ਦਾ ਇਸ ਫਿਲਮ ਦੇ ਬਾਰੇ ਕੀ ਕਹਿਣਾ ਹੈ ਆਓ ਜਾਣਦੇ ਹਾਂ। ਦੇਖੋ ਮੇਰੇ ਕੋਲ ਇੰਨੀ ਅੱਛੀ ਨਹੀਂ ਲੱਗੀ, ਮੈਂ ਆਪਕੋ ਸਹੀ ਬਤਾਉਂ। ਹਾਂ ਗੁੱਡ ਮੂਵੀ, ਇਟ ਵਾਸ ਗੁੱਡ, ਲਾਈਟ ਹਿਊਮਰ, ਫਨ ਥਾ, ਫਾਈਨ ਪੰਜਾਬੀ ਮੂਵੀ ਜਿਹਨੂੰ ਕਹਿ ਸਕਦੇ ਹਾਂ। ਮੂਵੀ ਬਹੁਤ ਵਧੀਆ ਸੀ, ਵੈਰੀ ਨਾਈਸ ਮੂਵੀ, ਨਾਟ ਅਪ ਟੂ ਦ ਮਾਰਕ। ਕਪਿਲ ਕੀ ਅੱਛੀ ਹੈ, ਬਹੁਤ ਅੱਛੀ ਹੈ, ਅਤੇ ਨੈਚੁਰਲ ਐਕਟਰ ਕਪਿਲ ਸ਼ਰਮਾ ਜਿਹੜੇ ਮੇਨ ਲੀਡਰ ਉੱਤੇ ਹੈਗੇ ਨੇ, ਹੀਰੋ ਨੇ, ਉਸ ਤੋਂ ਬਾਅਦ ਜਿਹੜਾ ਸਰਗੀਲਾ ਕਿਰਦਾਰ ਨਿਭਾਇਆ ਗਿਆ ਕੁੜੀ ਵੱਲੋਂ ਬਹੁਤ ਸੋਹਣਾ ਨਿਭਾਇਆ ਗਿਆ। ਕਪਿਲ ਕਾ ਰੋਲ ਅੱਛਾ ਥਾ, ਲਾਈਟ ਹਾਰਟਡ ਹਿਊਮਰ, ਗੁੱਡ ਮੂਵੀ। ਕੈਰੇਕਟਰ ਸਭ ਵਧੀਆ, ਹਾਂ ਕਪਿਲ ਸ਼ਰਮਾ ਕਾ ਹੀ ਥਾ ਅੱਛਾ, ਕਿਉਂਕਿ ਉਸਕਾ ਹੀ ਮੇਨ ਰੋਲ ਥਾ। ਬਾਕੀ ਮੋਰ ਓਵਰ ਜੀ ਸਭ ਦੇ ਕੰਮ ਬਹੁਤ ਵਧੀਆ ਨੇ ਜਿਹੜੇ ਪੰਜਾਬੀ ਇੰਡਸਟਰੀ ਵਾਲੇ ਵਿੱਚ ਕਿਰਦਾਰ ਕਰੈਕਟਰਸ ਲੈ ਗਏ ਆ, ਉਹਨਾਂ ਦੇ ਕੰਮ ਬਹੁਤ ਵਧੀਆ ਨੇ। ਸਟੋਰੀ ਥੋੜ੍ਹੀ ਠੀਕ ਥੀ, ਅੱਛੀ ਥੀ, ਮਤਲਬ ਕਪਿਲ ਸ਼ਰਮਾ ਹੀ ਥਾ ਜੋ ਮੇਨ ਹੀਰੋ ਥਾ, ਓਬਵੀਅਸ ਸੀ ਬਾਤ ਹੈ, ਤਾਂ ਉਸੀ ਪੇ ਜ਼ਿਆਦਾ ਫੋਕਸ ਥਾ, ਔਰ ਲਾਸਟ ਮੇਂ ਗਾਂਧੀ ਜੀ ਵੀ ਦਿਖਾਏ ਹੈ ਮਤਲਬ ਫੇਡ ਕਲਰ ਮੇਂ, ਔਰ ਓਵਰਆਲ ਓਕੇ।
ਫਸਟ ਹਾਫ ਤੋਂ ਥੋੜ੍ਹੀ ਸਲੋ ਹੈ ਮੂਵੀ ਬਟ ਆਫਟਰ ਹਾਫ ਵੀ ਓਕੇ ਹੈ ਮੂਵੀ ਤੁਹਾਡਾ ਮੂਵੀ ਠੀਕ ਥੀ ਪਰ ਜੈਸੇ ਕਪਿਲ ਸ਼ਰਮਾ ਥਾ ਤੋ ਹਮ ਸੋਚ ਰਹੇ ਥੇ ਕਾਫੀ ਕਾਮੇਡੀ ਹੋਗੀ ਇੰਟਰਵਲ ਕੇ ਬਾਅਦ ਥੀ ਪਰ ਪਹਿਲੇ ਤੋ ਕੁਛ ਖਾਸ ਨਹੀਂ ਹੈ ਸੱਚ ਸੌਂਗਸ ਮੈਨੂੰ ਸਾਰੇ ਅੱਛੇ ਲੱਗੇ ਇੱਕ ਤਰ੍ਹਾਂ ਬੈਕਗਰਾਊਂਡ ਮਿਊਜ਼ਿਕ ਸੀਗਾ ਕੋਈ ਪਰਟੀਕੁਲਰ ਡਾਂਸ ਸੌਂਗ ਟਾਈਪ ਤਾਂ ਨਹੀਂ ਸੀਗਾ ਲੇਕਿਨ ਬੈਕਗਰਾਊਂਡ ਮਿਊਜ਼ਿਕ ਚੱਲ ਰਿਹਾ ਇੱਕ ਥੀਮ ਚੱਲ ਰਹੀ ਹੈ ਇੱਕ ਕਨਸੈਪਟ ਚੱਲ ਰਿਹਾ ਸੋ ਓਵਰਆਲ ਆਈ ਇੰਜੋਇਡ ਅ ਲੋਟ ਮੂਵੀ 3 ਆਊਟ ਆਫ 5 4 ਸੁਪਰਬ ਮੂਵੀ 5 ਸਟਾਰ ਫੁੱਲ 5 ਆਊਟ ਆਫ 5 2 ਐਂਡ 1/2 3 ਦਾ ਫਿਲਮਸ ਵੱਲੋਂ ਅਸੀਂ ਇਸ ਫਿਲਮ ਨੂੰ ਦੇਵਾਂਗੇ 2 ਸਟਾਰਸ ਪਰ ਕਪਿਲ ਸ਼ਰਮਾ ਦੇ ਜੈਨੂਇਨ ਐਫਰਟਸ ਕਰਕੇ ਅੱਧਾ ਸਟਾਰ ਅਸੀਂ ਇਹਨੂੰ ਹੋਰ ਦੇਵਾਂਗੇ ਤੇ ਟੋਟੈਲਿਟੀ 'ਚ 2.5 ਸਟਾਰਸ ਦਾ ਫਿਲਮਸ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਬਿਲਕੁਲ ਨਾ ਭੁੱਲਿਓ ਅਤੇ ਤੁਹਾਨੂੰ ਇਹ ਫਿਲਮ ਕਿਹੋ ਜਿਹੀ ਲੱਗੀ ਇਹ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ।